वेलकम दोस्तों, ये है जी 103 नंबर वीडियो। जोधा लुधियाना जिला का पिंड जिथे 1 मार्च 2014 यह टूरनामेंट करवाया गया। मैच सी पड़ाणा वर्सिस कालख के दरमियान। दोस्तों इस टूरनामेंट के तीन खिलाड़ियों बाहरों खेड की इजाजत सी। पड़ाणे के जो तीन खिलाड़ी बाहरों खेड रहे थे गोड़ा मरूड, सुख अरदासा, छिंदा गहल। और कालख के तीन खिलाड़ी जो बाहरों खेड रहे थे कुलजीता मलसिया, भाऊ गुरमा वाला, रणुआ। दोस्तों काफ़ी इंट्रस्टिंग मैच होया। 8 टोटल जफे इस मैच के लगते हैं और मैच के एंड तक बराबर बराबर पॉइंट चलते रहते हैं। फसवा मैच देखने को मिले। मैच की जी जित हार वो भी सिर्फ अद्धे पॉइंट से होंगी है। तुहाडे लई इस मैच के सवाल यह है कि कुलजीते मलसिया टोटल किन्ने जफे लगे और किस किस खिलाड़ी ने यह जफे लगाए, इसका जवाब तुसीं कमेंट बॉक्स जरूर देना है। मैच किदां चलता है, कि टीम विन करती है, ये गल्लां सारियां जानने के लिए तुसीं मैच देखो। पापी ब्रदर्स पहली कबड्डी से बंसा के मास्टरमाइंड करेंगे। पहली कबड्डी मेरे वीरों जिला फरोजपुर है इस नौजवान का, कहते जगमीर की पूरी दुनिया दवानी है। इंग्लैंड दी कबड्डी क्लबा से इस नौजवान को कहते वड़े मान किए जाते हैं। पढ़ाने वाले जगमीत पिछले कबड्डी से एक पास गंजा कालखदा लैवी सुरेंद्र फरासी जी। आप थोड़ा साइड से ला पहली कबड्डी आ जाफी, कहते कबड्डी का बटे कद जाफी है गंजा कालख की धरती का। इस साल कहते पंजाब के कपा से अत करवाई इस नौजवान ने कालख वाला गंजा। उधर मेरे वीरों टैपी ब्रदर उन्हों वालों बड़े मान सरमाने इस नौजवान जाफी ने। अरमन कालख का मेरे वीरों कबड्डी पा रहा है। मैं भी सैदोवाल वेखते भी कहड़ा जाफी जफा लाता। लाओ चार जाफिया की घूमती हुई चैन के चर्चा मुंडे की बिच सत्था से बड़ी तेज बढ़ता है बिच लत्त की। पर कालख वाला पॉइंट लिया 100 रुपया भाई साहब भाई प्रीतम सिंह जी कनेडा वाले वालों हरमन के लिए पॉइंट। कहते अरमन ने अपनी टीम के हिस्से जोड़े है कालख पिंड के हिस्से। मेरे वीरों लो अगली कबड्डी हरदासा पिंड इस नौजवान का जिला फरोजपुर। मेरे वीरों पहली कबड्डी सुख दी दूसरे पासे देखते भी कालख का गंजा नाल कहते गुरमा का भाऊ कि नौजवान इस नौजवान ला के जफा पॉइंट अपनी टीम के हिस्से जोड़ता। गंजा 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 वाह गंजा जेटा गंजे की खेल वधिया लगती तारी मार दो जोरदार। गंजे ने कहते कमाल कर दिती है। दो जफे लाते मेरे वीरों टैपी ब्रदर कहते भी पामोनी साढ़े वीर उन्होंने मान सम्मान। जसवीर यूएसए वे मान सम्मान करते गंजे के तोची कनेडा लॉगली कबड्डी पी हुई के बुक का मैदाना जो शेर बुक के मेले में मिली सफारी लिदरा के मेले में। इधर कहते मान बीपी मखण सिंह जी चिड़क इस नौजवान के इस समय शिंदा ने जीरो कि नहीं हारदा हजे ता जट पूरा कहमे। नहीं हारदा हजे ता जट पूरा कहमे। कलजीता मलसिया वाला मेरे वीरों ला पढ़ाने वाला के रेडर बड़ा सियाना पिंड है पढ़ाना खेर कौडी नाल यारों दी दिल तो प्रीत है। स्टार कबड्डी के मैदानों में कहते जगमीत है। इंग्लैंड के खेल मैदानों में धुम्मा ने पर गंजा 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 ला गंजे ने तो कहते इनू कहते अंत करती। मेरे वीरों असला कौन जाफी है मेरे वीरों खेड कबड्डी का गंजा कालख का मान करता चलना यह साथ। मेरे वीरों ये भी नौजवान परमात्मा मेहर करो कनेडा के खेड मैदान में खेडे पई हुई अरमन की कबड्डी। तो दूसरे पासे देखते भी नलूड पिंड है इस जाफी का बीबी मक्खण सिंह जी चिड़क न मान इस जाफी से। गोरा मरूर का करता ट्राई पर पॉइंट अरमन कालख का अपनी टीम के हिस्से जुड़ गया। पावी नौजवान सुख अगली कबड्डी हरदासे का सुख दूसरे पासे गंजे वर्गे नाल कहने गुरमान का भाऊ कौन इस नौजवान डकेगा। लाभ कबड्डी से हरदासे पिंड का सुख पॉइंट अपनी टीम के हिस्से जुड़ गया। पावी नौजवान अगली कबड्डी अरमन कालख का गंजे कालख के लिए प्रीतम सिंह जी कनेडा 100 रुपये के मान सम्मान करते हैं। गंजे कालख के लिए इधर मनी नारवे नाल बम गरेवाल मेरे वीरों इन्होंने खिलाड़ियों के वे मान सम्मान करते हैं। अरमन की पिछली कबड्डी से नजूर का गोरा करदा ट्राई पर पॉइंट इस नौजवान धावी के हिस्से जुड़ गया है। लैवी लुपो वाले कर गल इस नौजवान जगमीत पढ़ाने की। ला फरोजपुरी कहते पढ़ाना पिंड सरबजीत बब्बू पढ़ाने का पिंड है
ਕਿਤੇ ਕਹਿੰਦੇ ਗੁਰਜੀਤ ਸਰਬਜੀਤ ਬੱਬੂ ਦੇ ਲਈ ਆਖਿਆ ਜਾਂਦਾ ਸੀਗਾ ਕਿ ਤੂਤਾਂ ਦਾ ਗੁਰਜੀਤ ਬੱਬੂ ਹੈ ਪੜਾਣੇ ਦਾ ਇਹਨਾਂ ਮੂਰੇ ਜਾਫੀ ਖਰ ਦਾ ਟਿਕਾਣੇ ਦਾ ਗੋਗੇ ਦੀ ਟੀਮ ਦੇ ਲਈ ਗੁਰਜੀਤ ਨੇ ਤੇ ਕਹਿੰਦੇ ਬੱਬੂ ਪੜਾਣੇ ਨੇ ਅੰਤ ਕਰਨ ਵਾਲੀ ਗੱਲ ਕੀਤੀ ਹੈ ਲਓ ਅੱਜ ਇਹਨਾਂ ਖਿਡਾਰੀਆਂ ਦਾ ਸਮਾਂ ਵੇਖੋ ਇਸ ਲਈ ਗੰਜੇ ਨੇ ਕਹਿੰਦੇ ਚਾਰ ਜਫੇ ਲਾ ਕੇ ਇਸ ਮੈਚ ਦੇ ਵਿੱਚ ਐਨ ਧੁੰਮ ਪਾਉਣ ਵਾਲੀ ਗੱਲ ਕੀਤੀ ਹੈ ਇਧਰ ਪੰਮ ਸਾਡਾ ਵੀਰ ਨਾਰਵੇ ਤੋਂ ਗੰਜੇ ਦੇ ਵੱਡੇ ਮਾਣ ਕਰਦਾ ਕੁਲਜੀਤ ਆਖਦਾ ਯਾਰ ਸਾਹਮਣੇ ਆ ਜਾਓ ਨੌਜਵਾਨ ਨੂੰ ਲਓ ਮਲਸੀਆਂ ਵਾਲਾ ਬੱਬਰ ਸ਼ੇਰ ਕਬੱਡੀ ਦਾ ਇਸ ਲਈ ਹਰਜੀਤ ਚਹਿਲ ਤੇ ਪਿੰਡਾ ਸਨਮਾਨ ਲਓ ਜੀ ਹਰਜੀਤ ਚਹਿਲ ਤੇ ਇਸ ਨੌਜਵਾਨ ਦੇ ਕਹਿੰਦੇ ਵੱਡੇ ਰਿਕਾਰਡ ਪੈਦਾ ਕੀਤੇ ਆ ਖੇਡ ਕਬੱਡੀ ਦੇ ਵਿੱਚ ਹਰਜੀਤ ਚਹਿਲ ਤੇ ਕਾਫੀ ਕਿ ਮੱਖਣ ਚੜਕ ਨੂੰ ਮਾਣ ਇਹਦੇ ਤੇ ਪਿੰਡ ਹੈ ਮਰੂੜ ਵੀ ਖਰੇ ਖਰੇ ਧਾਵੀਆਂ ਦੀਆਂ ਫੜ ਫੜ ਲੱਤਾਂ ਪਾ ਦਿੰਦਾ ਜੁੜ ਵੀ ਉਧਰ ਗੰਜੇ ਦੇ ਲਈ ਪ੍ਰਗਟ ਸਿੰਘ ਜੀ ਜਲਾਲ ਨਾਰਵੇ ਵਾਲੇ 100 ਰੁਪਇਆ ਪੁੱਜਦਾ ਕਰਦੇ ਆ ਮਨੀ ਨਾਰਵੇ ਵੱਲੋਂ ਵੀ 100 ਦੇ ਮਾਨ ਸਨਮਾਨ ਪ੍ਰੀਤਮ ਸਿੰਘ ਜੀ ਕੈਨੇਡਾ ਉਹਨਾਂ ਵੱਲੋਂ ਵੀ 100 ਦੇ ਮਾਨ ਸਨਮਾਨ ਲੈ ਵੀ ਨੌਜਵਾਨਾਂ ਇਹ ਮਾਇਆ ਦੇ ਗੱਫੇ ਜਿਹੜੇ ਗੰਜੇ ਤੱਕ ਪੁੱਜਦੇ ਕਰਦੇ ਇਹ ਮਾਇਆ ਦੇ ਗੱਫੇ ਗੰਜੇ ਦੇ ਨੇ ਇਧਰ ਸ਼ੁਕਰ ਦਾਸੇ ਦਾ ਮੇਰੇ ਵੀਰੋ ਗੋਰੇ ਮਰੂੜ ਦੇ ਲਈ 100 ਰੁਪਏ ਦੇ ਮਾਨ ਸਨਮਾਨ ਨੇ ਕਾਲਖ ਦੇ ਚੀਮੇ ਪਰਿਵਾਰ ਦੇ ਅਰਮਨ ਦੀ ਖੇਡ ਮੈਦਾਨ ਦੇ ਵਿੱਚ ਪਈ ਹੋਈ ਹੈ ਤੇ ਦੂਸਰੇ ਪਾਸੇ ਗਿਆਲਾਂ ਦਾ ਸ਼ਿੰਦਾ ਨਾਲ ਮਰੂੜ ਦਾ ਗੋਰਾ ਕਰਦਾ ਪਾਈ ਗਿਆਲਾਂ ਵਾਲਾ ਸ਼ਿੰਦਾ ਮੇਰੇ ਵੀਰੋ ਪਰ ਪੁਆਇੰਟ ਇਸ ਨੌਜਵਾਨ ਇਧਰ ਪ੍ਰੀਤਮ ਸਿੰਘ ਜੀ ਕੈਨੇਡਾ ਵੱਡੇ ਮਾਣ ਪੁੱਜਦੇ ਕਰਦੇ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਮਨਪ੍ਰੀਤ ਡਾਲੇ ਦਾ ਕਬੱਡੀ ਦਾ ਸਟਾਰ ਪੁੱਜਿਆ ਹੋਇਆ ਮੇਰੇ ਵੀਰੋ ਤਰਨ ਉਹਨਾਂ ਦੇ ਨਾਲ ਵੱਡੇ ਪਿਆਰ ਨੇ ਇਧਰ ਚਰਚਾ ਮੁੰਡੇ ਦੀ ਚਾਰੇ ਪਾਸੇ ਸਾਧੂ ਸਿੰਘ ਦੇ ਘਰ ਜੰਮਿਆ ਵਿੱਚ ਅਰਦਾਸ ਸੀ ਤਕੜੇ ਤਕੜੇ ਜਾਫੀਆਂ ਤੋਂ ਨਹੀਂ ਰੁਕਦਾ ਨਾ ਨਾ ਸਤਾਰਾਂ ਵਿੱਚ ਯਾਰ ਉਹ ਸੁੱਖ ਦਾ ਸੁੱਖ ਅਰਦਾਸੇ ਦੀ ਧਰਤੀ ਦਾ ਬਹੁਤ ਤਕੜਾ ਪੁਆਇੰਟ ਇਧਰ ਤਰਨਵੀਰ ਉਹਨਾਂ ਵੱਲੋਂ ਬੇਨਤੀ ਹੈ ਕਿ ਮਨਪ੍ਰੀਤ ਡਾਲਾ ਆਪਣਾ ਮਾਨ ਸਨਮਾਨ ਲੈ ਕੇ ਜਾਵੇ ਮਨਪ੍ਰੀਤ ਡਾਲੇ ਦਾ ਪਹਿਲੇ ਕਬੱਡੀ ਅਰਮਨ ਦੀ ਇੱਕ ਪਾਸੇ ਕਹਿੰਦੇ ਗਹਿਲਾ ਪਿੰਡਾ ਇਸ ਨੌਜਵਾਨ ਜਾਫੀ ਦਾ ਤੇ ਦੂਸਰੇ ਪਾਸੇ ਕੀਤੀ ਹੋਈ ਟਰਾਈ ਪਰ ਝਨੇਰ ਦਾ ਮਨਜੀਤ ਕਹਿੰਦਾ ਵੀ ਪੁਆਇੰਟ ਅਰਮਨ ਦੇ ਹਿੱਸੇ ਹੈ ਮਨੀ ਨਾਰਵੇ ਢਾਬੀ ਬ੍ਰਦਰ ਨਾਲ ਪੰਮ ਗਰੇਵਾਲ ਵੱਡੇ ਮਾਨ ਸਨਮਾਨ ਅਰਮਨ ਦੇ ਲਈ ਦਿੰਦੇ ਆ ਲੈ ਵੀ ਪੜਾਣੇ ਵਾਲਿਆ ਅਗਲੀ ਕਬੱਡੀ ਜਗਮੀਤ ਦੀ ਪਈ ਹੋਈ ਹੈ ਨਿਸ਼ਾਨ ਮਾਲ ਕਰਦਾ ਨਾਲ ਯਾ ਸਪੋਰਟਸ ਕਲੱਬ ਕਬੱਡੀ ਕਲੱਬ ਦਾ ਬੱਬੀ ਚੜਿਗ ਇਸ ਨੌਜਵਾਨ ਦੇ ਮਾਨ ਕਰਦਾ ਮਨਪ੍ਰੀਤ ਡਾਲੇ ਦਾ ਵਿਸ਼ੇਸ਼ ਸਨਮਾਨ ਹੈ ਜੀ ਮਨਪ੍ਰੀਤ ਡਾਲਾ ਉਧਰ ਡਾਲੇ ਵਾਲੇ ਮਨਪ੍ਰੀਤ ਦਾ ਕਬੱਡੀ ਦੇ ਸਟਾਰ ਜਾਫੀ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ ਤਰਨੋੜਾ ਦੀ ਤਰਫੋਂ ਮਨੀ ਨਾਰਵੇ ਪੰਮ ਗਰੇਵਾਲ ਜਗਮੀਤ ਦੇ ਲਈ ਵੱਡੇ ਮਾਨ ਸਨਮਾਨ ਕਰਦੇ ਆ ਲੋਗਲੀ ਪੇ ਕਬੱਡੀ ਅਰਮਨ ਦੀ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਨਰੂੜ ਵਾਲਾ ਉਧਰ ਸੁਰਿੰਦਰ ਪਾਲ ਸਿੰਘ ਜੀ ਟੋਨੀ ਬੈਠੇ ਆ ਵਿਰਾਸਤ ਦੀ ਖੇਡ ਕਬੱਡੀ ਕਾਲਕ ਪਿੰਡ ਨੂੰ ਔਰ ਆ ਜਾਫੀ ਕਹਿੰਦੇ ਇਸ ਸਮੇਂ ਸ਼ਿੰਦਾ ਗਹਿਲਾਂ ਦਾ ਟਰਾਈ ਕਰਦਾ ਪਰ ਪੁਆਇੰਟ ਅਰਮਨ ਆਪਣੀ ਟੀਮ ਦੇ ਹਿੱਸੇ ਜੁੜ ਗਿਆ ਸਰਦਾਰ ਪ੍ਰੀਤਮ ਸਿੰਘ ਜੀ ਕੈਨੇਡਾ 100 ਰੁਪਇਆ ਅਰਮਨ ਦੇ ਲਈ ਮਾਨ ਸਨਮਾਨ ਕਰਦੇ ਆ ਮੈਂ ਵੀ ਅਗਲੀਆਂ ਟੀਮਾਂ ਸੈਂਡ ਹੋ ਕੇ ਘਲੋਟੀ ਦੀ ਟੀਮ ਜਲਦੀ ਨਾਲ ਖੇਡ ਮੈਦਾਨ ਦੇ ਵਿੱਚ ਪੁੱਜ ਜਾਵੇ ਸੈਦੋਕੇ ਤੇ ਘਲੋਟੀ ਦੋਨੋਂ ਟੀਮਾਂ ਦੇ ਦਰਮਿਆਨ ਅਗਲਾ ਮੈਚ ਖੇਡਿਆ ਜਾਣਾ ਹੈ ਸੈਦੋਕੇ ਤੇ ਘਲੋਟੀ ਦੋਨੋਂ ਟੀਮਾਂ ਦੇ ਦਰਮਿਆਨ ਤਕੜਾ ਮੈਚ ਖੇਡਿਆ ਜਾਵੇਗਾ ਮਲੇਸ਼ੀਆ ਦਾ ਕੁਲਜੀਤ ਸਿੰਘ ਤੇਰੇ ਵੀਰੋ ਪੱਕੇ ਤੌਰ ਤੇ ਕੈਨੇਡਾ ਦੇ ਵਿੱਚ ਵੱਸਦਾ ਕੁਲਜੀਤਾ ਕਬੱਡੀ ਦਾ ਸਟਾਰ ਬੱਬਰ ਸ਼ੇਰ ਕਬੱਡੀ ਦਾ ਮਲੇਸ਼ੀਆ ਵਾਲਾ ਕੁਲਜੀਤਾ ਇਸ ਲਈ ਪਾਉਂਦਾ ਹੋਇਆ ਮਰੂੜ ਵਾਲਾ ਗੋਰਾ ਇਸ ਲਈ ਮਰੂੜ ਵਾਲਾ ਗੋਰਾ ਕਿ ਮੱਖਣ ਚੜਕ ਨੂੰ ਮਾਣ ਇਹਦੇ ਤੇ ਪਿੰਡ ਹੈ ਮਰੂੜ ਵੀ ਖਰੇ ਖਰੇ ਧਾਵੀਆਂ ਦੀਆਂ ਫੜ ਫੜ ਲੱਤਾਂ ਪਾ ਦਿੰਦਾ ਜੁੜ ਵੀ ਪਰ ਕੀ ਫੈਸਲਾ ਝਨੇਰ ਵਾਲੇ ਦਾ ਵੀ ਇਹ ਪੁਆਇੰਟ ਮਨਜੀਤ ਪੁਆਇੰਟ ਕੀ ਰੁਕੀ ਮਨਜੀਤ ਪੁਆਇੰਟ ਕਿਹਦਾ ਪੁਆਇੰਟ ਜਾਫੀ ਦਾ ਮਰੋੜ ਦੀ ਰੇਕੇ ਦੋ ਗੱਲ ਚਲੋ ਫਿਰ ਅਰਵੇ ਤੇ ਪੰਮ ਸਾਡਾ ਵੀਰ ਉਹਨਾਂ ਵੱਲੋਂ ਢੈਪੀ ਬ੍ਰਦਰ ਉਹਨਾਂ ਵੱਲੋਂ ਮਾਨ ਸਨਮਾਨ ਜਿਹੜੇ ਇਸ ਜਫੇ ਦੇ ਉੱਪਰ ਆਏ ਆ ਲਓ ਅਗਲੀ ਕਬੱਡੀ ਕੌਣ ਪਾ ਰਿਹਾ ਮੇਰੇ ਵੀਰੋ ਅਗਲਾ ਮੈਚ ਘਲੋਟੀ ਤੇ ਸੈਦੋਕੇ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾਵੇਗਾ ਇਧਰ ਸੁਕਰ ਦਾਸੇ ਦਾ ਹਰਦਿਆਲ ਦਾ ਵੀਰ ਕਬੱਡੀ ਪਾਉਣ ਦੇ ਲਈ ਬਾਧਾ ਹੋਇਆ ਜਿਹੜੇ ਪਲੇਅਰ ਖੜੇ ਆ ਕਿਰਪਾ ਕਰਕੇ ਬੈਠ ਜਾਓ ਆਨੰਦ ਲੈਣ ਦਿਓ ਦਰਸ਼ਕਾਂ ਨੂੰ ਖੇਡ ਕਬੱਡੀ ਦਾ ਮੇਰੇ ਵੀਰੋ ਲਓ ਗੰਜਾ ਗੰਜਾ ਕਾਲਖ ਦੀ ਧਰਤੀ ਦਾ ਪਰ ਸੁਕਰ ਦਾਸੇ ਵਾਲਾ ਆਪਣੀ ਟੀਮ ਦੇ ਹਿੱਸੇ ਲੱਖਾਂ ਜਿਹਾ ਪੁਆਇੰਟ ਜੋੜਦਾ ਹੋਇਆ ਬੜੀ ਜਾਨ ਹੈ ਇਸ ਨੌਜਵਾਨ ਦੇ ਸਰੀਰ ਦੇ ਵਿੱਚ ਕਾਲਖ ਪਿੰਡ ਦਾ ਮੇਰੇ ਵੀਰੋ ਨੌਜਵਾਨ ਕਬੱਡੀ ਪਾਉਣ ਦੇ ਲਈ ਅਰਮਨ ਵਧਿਆ ਹੋਇਆ ਚਾਰ ਜਾਫੀ ਕਹਿੰਦੇ ਸ਼ਿੰਦਾ ਗਹਿਲਾਂ ਦਾ ਮੇਰੇ ਵੀਰੋ
ਭੰਮੀਪੁਰੀ ਨਿਸ਼ਾਨ ਦਾ ਯਾਰ ਤੇ ਨਾਲ ਮਰੂੜ ਦੀ ਧਰਤੀ ਦਾ ਗੋਰਾ ਲੋ ਵਿਦੇਸ਼ੇ ਵਰਗੇ 200 ਰੁਪਏ ਦੇ ਮਾਨ ਸਨਮਾਨ ਦਿੱਤੇ ਜਾਣਗੇ। ਬੜੀ ਤੇਜ ਵੜਦਾ ਹੈ ਵਿੱਚ ਲੱਤਾਂ ਦੇ ਚਰਚਾ ਗਭਰੂ ਦੀ ਹੈ ਵਿੱਚ ਸੱਥਾਂ ਦੇ ਲਾਉਂਦਾ ਧਾਵੀਆਂ ਨੂੰ ਨਹੀਂ ਨਾਲ ਦੇ ਨਾਲ ਕੰਮ ਗਰੇਵਾਲ ਜੀ ਇਸ ਨੌਜਵਾਨ ਦੇ ਲਈ 200 ਰੁਪਏ ਅਸੀਂ ਪੰਜ ਕਨੇਡਾ ਦੇ ਜੇ ਜੋਤਾ ਬਣਾਉਣਾ ਹੈ ਤਾਂ ਸ਼ਾਲਾ ਦਾ ਸਨਮਾਨ ਕਰਦੇ ਆ ਬੰਨੀ ਨਾਰਵੇ ਜੇ ਤਾਂ ਇਹਦਾ ਸਵਾਦ ਆ ਰਿਹਾ ਜ਼ੋਰਦਾਰ ਤਾੜੀ ਮਾਰ ਲਿਓ ਦਰਸ਼ਕ ਵੀਰੋ ਲਓ ਜਗਮੀਤ ਪੜਾਣੇ ਲਈ ਤਕੜਾ ਪੁਆਇੰਟ ਆਪਣੀ ਟੀਮ ਲਈ ਜ਼ੋਰਦਾਰ ਹੋਇਆ। ਮੇਰੀ ਬੇਨਤੀ ਹੈ ਜਿਨ੍ਹਾਂ ਦੀ ਕੋਈ ਡਿਊਟੀ ਨਹੀਂ ਗਰਾਊਂਡ 'ਚ ਕਿਰਪਾ ਕਰਕੇ ਗਰਾਊਂਡ ਤੋਂ ਬਾਹਰ ਹੋ ਜਾਣ, ਜਿਨ੍ਹਾਂ ਵੀਰਾਂ ਦੀ ਕੋਈ ਡਿਊਟੀ ਨਹੀਂ ਕਿਰਪਾ ਕਰਕੇ ਗਰਾਊਂਡ ਤੋਂ ਬਾਹਰ ਹੋ ਜਾਣ। ਲਾਈਟਾਂ ਵਾਲਾ ਵੀਰ ਲਾਈਟਾਂ ਆਨ ਕਰ ਦੇਵੇ, ਉਧਰ ਜਥੇਦਾਰ ਹਾਕਮ ਸਿੰਘ ਟੋਨਾ ਪਾਰੇ ਵਾਲੀ ਆ ਆਜ਼ਾਦ ਕਬੱਡੀ ਕਲੱਬ ਬੈਡਮਿੰਟਨ ਦੀ ਟੀਮ ਦਾ ਬਹੁਤ ਵੱਡਾ ਨਾਮ ਹੈ ਭਾਵੇਂ ਕੈਨੇਡਾ ਪਰ ਕਹਿੰਦੇ ਨੇ ਇਸ ਲਈ 500 ਰੁਪਇਆ ਜੀ ਭਾਈ ਸਾਹਿਬ ਭਾਈ ਪ੍ਰੀਤਮ ਸਿੰਘ ਜੀ ਕੈਨੇਡਾ ਵੱਲੋਂ ਅਰਜਿੰਦਰ ਸਿੰਘ ਜੀ ਰਾਜੂ ਵੱਲੋਂ ਜੀ ਪੂਰੇ ਮਰੂਰ ਦੇ ਲਈ ਸਨਮਾਨ ਕਰਦੇ ਆ। ਮੈਚ ਪੂਰਾ ਫਸ ਗਿਆ ਮੇਰੇ ਵੀਰੋ, ਟੋਟੀਆਂ ਦੇ ਸਾਰੇ ਫਸਣ ਨਾਲੋਂ ਵੱਡੀ ਗੱਲ ਕਿ ਪਿੰਡੇ ਲਿਸ਼ਕਣ ਮੁੰਡਿਆਂ ਦੇ ਜਵਾਨੀ ਹੁਰ ਜੂਟ ਜੂ ਕਰਦੀ ਟੋਚੀ ਕੈਨੇਡਾ ਉਹਨਾਂ ਵੱਲੋਂ ਜਸਵੀਰ ਉਹਨਾਂ ਵੱਲੋਂ 100-100 ਦੇ ਮਾਨ ਸਨਮਾਨੀ ਇਧਰ ਸੁਕਰ ਦਾਸੇ ਵਾਲਾ ਮੇਰੇ ਵੀਰੋ। ਮੈਚ ਬਹੁਤ ਤਕੜਾ ਦੋਨੋਂ ਟੀਮਾਂ ਦੇ ਦਰਮਿਆਨ ਮੇਰੇ ਵੀਰੋ ਕਿ ਉਹ ਪੰਜ ਪ੍ਰਧਾਨ ਖੜੇ ਨਾਲੇ ਮੈਂਬਰ ਅਤੇ ਕਮੇਟੀ ਜੇ ਰੌਲਾ ਪੈ ਜਾਵੇ ਯਾਰ ਉਹ ਕੰਨ ਫੈਸਲਾ ਛੇਤੀ ਕਹੇ ਮੱਖਣ ਬਰਾੜਾਂ ਦਾ ਛੱਡ ਦੋ ਨਸ਼ੇ ਵਾਸਤੇ ਪਾ ਕੇ ਸਿੰਘ ਫਸ ਗਏ ਗੋਡੀਆਂ ਦੇ ਮਿੱਤਰਾ ਬਹਿ ਜਾ ਗੋਡੀ ਲਾ ਕੇ ਇਹ ਯਾਰ ਰਣੂਆ ਮੇਰੇ ਵੀਰੋ ਰਣੂਏ ਦੇ ਲਈ ਪੰਮ ਤੇ ਮਨੀ ਨਾਰਵੇ ਵੱਲੋਂ ਬਾਲਖ ਪੜਾਣੇ ਵਾਲੇ ਹੋ ਪੜਾਣੇ ਵਾਲੇ ਤੁਹਾਡਾ ਨਾਮ ਆ ਲੈ ਜਿਓ ਆ ਕੇ ਪੜਾਣੇ ਵਾਲੇ ਰਿਜ਼ਲਟ ਕੀ ਆ ਜੀ ਇਸ ਮੈਚ ਦਾ ਰਿਜ਼ਲਟ ਪੜਾਣੇ ਵਾਲੇ ਆ ਲੈ ਜਿਓ ਵੀਰੇ ਨਾਮ ਤੁਹਾਡਾ ਇਸ ਮੈਚ ਦਾ ਰਿਜ਼ਲਟ ਬੜਾ ਇੰਟਰਸਟਿੰਗ ਹੈ ਮੇਰੇ ਵੀਰੋ ਪੜਾਣੇ ਦੇ ਪੁਆਇੰਟ 12 ਤੇ ਕਾਲਖ ਦੇ ਪੁਆਇੰਟ 12 ਪਰ ਕਬੱਡੀ ਜਗ ਦੇ ਵਿੱਚ ਜਿਹੜਾ ਪਹਿਲਾ ਪੁਆਇੰਟ ਆ ਡੇਢ ਅੰਕ ਦਾ ਗਿਣਿਆ ਜਾਂਦਾ ਅੱਧੇ ਪੁਆਇੰਟ ਤੇ ਕਹਿੰਦੇ ਕਾਲਖ ਦੀ ਟੀਮ ਇਸ ਮੈਚ ਦੀ ਜੇਤੂ ਟੀਮ ਬਣੀ ਹੈ। ਜੇ ਤਾਂ ਮੈਚ ਦਾ ਸਵਾਦ ਆਇਆ ਤਾਂ ਜ਼ੋਰਦਾਰ ਤਾੜੀ ਮਾਰ ਕੇ ਦੱਸਿਓ ਯਾਰ ਇਹ ਹੈ ਤਰਨ ਉਹਨਾਂ ਦਾ ਕਬੱਡੀ ਟੂਰਨਾਮੈਂਟ ਮੇਰੇ ਵੀਰੋ ਇੱਕ ਇੱਕ ਮੈਚ ਬੜਾ ਕਾਲਖ ਵਾਲੇ ਆ ਲੈ ਜੀ 100 ਰੁਪਇਆ ਪੜਾਣੇ ਵਾਲੇ ਲੈ ਜਾਓ ਵੀ ਆ ਕੇ ਆਪਣੇ ਪੈਸੇ ਆ ਲੈ ਜੀ ਕਾਲਖ ਵਾਲਿਆ ਹੈਲੋ ਆ ਫੜਾ ਦੀ ਆ ਉਹਨਾਂ ਦਾ ਦੂਜੇ ਮੁੰਡਿਆਂ ਦਾ ਪੜਾਣੇ ਵਾਲਾ ਜਾਫੀ ਬਈ ਜਿਹਨੇ ਜੱਫਾ ਲਾਇਆ ਸੀ ਅਰਮਨ ਨੂੰ ਪੜਾਣੇ ਵਾਲਾ ਆ ਲੈ ਗਏ 8 ਪੜਾਣਾ ਆ ਦੇ ਦੇ 800 ਰੁਪਏ। ਦੋਸਤੋ ਮੈਚ ਤੁਸੀਂ ਜਿਹੜਾ ਇਹ ਵੇਖ ਹੀ ਲਿਆ ਮੈਚ ਹੈ ਜਿਹੜਾ ਕਾਲਖ ਨੇ ਜਿੱਤਿਆ ਕਾਲਖ ਦੇ ਰਹੇ ਨੇ 12.5 ਪੁਆਇੰਟ ਔਰ ਪੜਾਣੇ ਦੇ ਰਹੇ ਨੇ 12 ਪੁਆਇੰਟ ਪੜਾਣਾ ਇਸ ਮੈਚ ਨੂੰ ਲੂਜ਼ ਕਰ ਗਈ ਹੈ। ਨਾਲ ਹੀ ਦੋਸਤੋ ਇਸੇ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਅਸੀਂ ਤੁਹਾਡੇ ਲਈ ਲੈ ਕੇ ਆਏ ਹੋਏ ਹਾਂ ਉਹਨਾਂ ਵੀਡੀਓ 'ਚੋਂ ਅਸੀਂ ਇੱਕ ਵੀਡੀਓ ਤੁਹਾਡੇ ਲਈ ਸਿਲੈਕਟ ਕੀਤੀ ਜਿਹਨੂੰ ਤੁਸੀਂ ਹੁਣੇ ਕਲਿੱਕ ਕਰਕੇ ਦੇਖ ਸਕਦੇ ਹੋ। ਨਾਲ ਹੀ ਤੁਹਾਨੂੰ ਰਿਕੁਐਸਟ ਹੈ ਕਿ ਸਾਡਾ ਯੂਟਿਊਬ ਦਾ ਚੈਨਲ ਸਬਸਕ੍ਰਾਈਬ ਕਰਨਾ ਵੀ ਨਹੀਂ ਭੁੱਲਣਾ। ਦੋਸਤੋ ਅਗਰ ਇਹ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਔਰ ਸ਼ੇਅਰ ਵੀ ਜ਼ਰੂਰ ਕਰਨਾ। ਨਾਲ ਹੀ ਵੀਡੀਓ ਦੇ ਸਟਾਰਟ ਦੇ ਵਿੱਚ ਪੁੱਛੇ ਜਾਣ ਵਾਲੇ ਸਵਾਲ ਦਾ ਜਵਾਬ ਵੀ ਕਮੈਂਟ ਬਾਕਸ 'ਚ ਜ਼ਰੂਰ ਦੇਣਾ। ਤੁਸੀਂ ਸਾਡੇ ਇਸ ਚੈਨਲ 'ਤੇ ਆਏ ਤੁਹਾਡਾ ਬਹੁਤ ਬਹੁਤ ਧੰਨਵਾਦ।